बिस्मिल्लाहिर्रहमानिर्रहीम, अस्सलामुअलैकुम प्यारे दोस्तों, मेरा नाम है आतिफ शहजाद, आप देख रहे हो जानी बेस्ट चैनल। दोस्तों जी, आज की वीडियो की डेट है जी 25 अक्टूबर 2023, बुध का दिन। रेगुलर बेसिस पर वीडियो होती है जी बलोच डेरी फार्म की, कोट आकम खान, तहसील बलवाल, जिला सरगोधा। और आज इनके पास आपके लिए माशाल्लाह जी जहाँ पे इम्पोर्टेड गाय मौजूद थी वहीं पर आज आपको छोटे माशाल्लाह जी बच्चे भी मिलेंगे, उम्र 3-4 महीने, बच्चियाँ बच्चे ब्रीडर, लेकिन होंगे इम्पोर्टेड, यानी कि जो अच्छी क्वालिटी का सिमन है। वो पूरी डिटेल क्या है मेरे साथ भाई मौजूद है अली हैदर साहब, इनसे लेंगे। अस्सलाम वालेकुम। वालेकुम अली हैदर भाई, सेहत भी ठीक है? अल्हम्दुलिल्लाह। आज ब्रीडर ले आते हैं छोटे बच्चे भाई जी, ये बड़े ब्रावा ने ना फरमाइश आई काफी दिन दी। अच्छा, ब्रीडर चाहिए? अच्छे ब्रीडर चाहिए ने। एक साडे कोल पिछे आया तो फिर ना लोकां बड़ा पिछे फोन कीते ने, ओ तां गया उस दिन सेल हो, अज अस लै आने छोटिया बच्चिया भी जाए माशाल्लाह। बिलकुल थोड़े जा रेट थोड़े जायज मुल्ला जायज रेट। गावां किनियां लानियां जी? 5 गावां लानियां ने जी। इंपोर्टेड गावां भी सारियां इंशाल्लाह, जेडे बरात दे ना तस्वीर खिंच के भाइयां दे ला ना दिया एंड करके के पूरे पहाड़ के दसने पड़े नहीं पहाड़ के दसने पड़े जी। दोस्तों जी बड़े प्यारे दोस्त भाई हैं जी, मोहम्मद दीन साहब मानसेरा तो, मलक सगीर साहब कोटली आजाद कश्मीर, राजा गुलफाम रावलपिंडी, भाई लियाकत लाहौर तो, लियाकत भाई सलाम हो जनाब, अता एंड भाई हाल मुकीम सऊदीया, भाई नासर इकबाल, भाई वकास अहमद, भाई नफीस हाल मुकीम इटली यूनान, और जो दोस्त भाई रह जान इग्नोर करना है, मैं सारे के नाम लै रहा, लेकिन अगो हाल मुकीम दसना नहीं याद रहा। भाई जहीर भट्ट हाल मुकीम इंग्लैंड, मार कमर अब्बास हाल मुकीम इटली, अनस नवाज हाल मुकीम दुबई, हसनात गोंदल दुबई, चौधरी उस्मान गुजर हाल मुकीम सऊदीया, भाई आसफ वडैच गुजरात, भाई तलब हाल मुकीम सऊदीया, रातुल्ला भाई डेरा डी आई जी खान सिद्धा डेरा इसमाइल खान, मुख्तार भाई जनाब पिशावर तो, राजा राशद हाल मुकीम सरगोधा, बराए मेहरबानी जनाब ना लै दिते गए ने, उन्होंने लिखा कि ना जरूर लवे हो, और बाकी पिछले डिटेल लिखिया जिन्हें भरावान ने ना रह गए, बाकी कमेंट से दसन अस इंशाल्लाह तला कोशिश करांगे कि उन्होंने ना भी जरूर वीडियो दसांगे। और थोड़ा बड़ा बड़ा प्यार है कि तुम इतनी अच्छी तरह वीडियो वेखदे हो, लाइक करदे हो, भरावान दा प्यार है जी, भरावान दे सिर ते वीडियो अज इंज ही माशाल्लाह तुहानू लाइक करवाउणा है, इंशाल्लाह वीडियो च शो करवाउणे ने, चलदा पल्ले असीं भी करसां कि इन्हां दे प्यार नूं वापस मोड़िए, चलदा पल्ले नंबर की लौट के। मजीद इस तरह की वीडियो देखने के लिए हमारे जानी बेस्ट चैनल को सब्सक्राइब करें और बेल आइकन को प्रेस करें ताकि मजीद इस तरह की वीडियो की नोटिफिकेशन आपको टाइम पर मिलती रहे। बिस्मिल्लाहिर्रहमानिर्रहीम। दोस्तों जी, इंपोर्टेड दे शकीन हजरात, इंपोर्टेड ब्रीडर्स रखने वाले वास्ते भाई अली हैदर को आज बड़ी बड़ी लॉट है, बड़ी बड़ी ऑफर है। ऑफर किवें आ? एक ब्रीडर, दो ब्रीडर, तीन ब्रीडर, चार ब्रीडर, नौ बच्चे बाकी लो, ओ लानी है जी, एक दो तीन चार ते पंजवा ब्रीडर इधर लिया जी, अगे लिया, लेकिन लेकिन एक हीफर, हीफर पहले वखाई है कि अमेरिकन प्योरिटी दे हीफर जे है बच्ची जे, लेकिन इधर जे किशू है और वो पदेशी है, लिहाजा दसना साडा हक बनता है क्योंकि भाई दोस्तों दे बाद च ब्लेम ना दे अली अदर भाई, पिछली लत दस रहे सी थोड़ी जी, लत मुंडी है अपने फार्मिंग लाइन और बच्ची वेखो बिलकुल ठीक है, लेकिन यह थोड़ा जी इशू है, दसना सा बनता है, ब्रीडर चेक कर लो, ब्रीडर चेक कर लो अदर साहब, एक हीफर चार ब्रीडर, पैकेज इन जो वेखे भरा दंदा थले उंगलियां देन, पैकेज हो सी मैं बच्ची नाल पे देना जी, हां अमेरिकन बच्ची भी नाल है, लेने चारे पासो ना, चारे नहीं पंजे, ओ एक तो सेल हो, ओ पल्ली बच्ची हटा दे, ओ एक किसे दा खला अमानत बाहर केड़ा, ओनु हटा दे जेड़ा किसे दा अमानत है भाई, ओनु हटा दे, आया ओ बाहर कर एला जी जी, फिर ए चार नग हो गए, चार नग ने जी, बच्ची नाल पे देना, लेकिन बच्ची नाल इस शर्त ते देसा ब्रीडर लवे जी, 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 फिर रेट और हो जाए, जी जी किन्ने दा जोड़ा पूरा
चोकड़ा चारे किसम पसंद आना जी 55,000 तो आज लिख दे 55,000 सिर्फ 55,000 एक लाख ए अमेरिकन ही फर भी जी जी दो तो जी ए गल होई ना सिर्फ 55,000 तो ब्रीडर त्रै ते आ चौथे नंबर ते बच्ची बच्ची खाली लख रुपए तो उत्ते दी बच्ची 1.5 लाख 2 लाख दी बच्चियां जेड़े दोस्त भाई ए इंपोर्टेड फार्म दी इंपोर्टेड अच्छे सिमन दी है सिर्फ पदेशी है बच्ची नु ए पिछले पैर दा नुक्कस है लेकिन तुरन फिरन च उठन बाहन च कोई मसला नहीं आज दा रेट जे सिर्फ और सिर्फ 55,000 रुपया किसी दोस्त ब्रांड वावन समझ पसंद मौके ते आओ बेशक चेक करो इंशाल्लाह गावा भी पसंद आसन ब्रीडर भी आसन पूरी पूरी वीडियो एक कमाल होने वाली और बच्चे ने बड़े खूबसूरत जी लाइक करो शेयर करो कमेंट करो चलते हैं अगली खूबसूरत लॉट की तरफ तो जी हीफर बड़े भाई दोस्त मंगते ने अच्छी क्वालिटी की बच्ची ए जे इंपोर्टेड फार्म की माशाल्लाह जी खूबसूरत ब्रीड की बच्ची ए प्योरिटी च है ना जी बिल्कुल जी प्योरिटी विच है समझ जी यार थोड़ी कमजोर है इस तो अलावा कोई नुक्स नहीं कमजोर है थोड़ी जी है पक्की जगह ते रही है ज्यादा लग रहा है क्योंकि गोड़े छोड़े ते इन निशान ने पक्की जगह ते बह बह के ना जी जी थोड़ी केयर मंगदी है सेवा मंगदी केयर मंगदी हुन उम्र कितनी है खांदी पींदी 4 महीने दी है 4 महीने दी बच्ची है ते मुल जायज हो मुल जायज भाई कोई 1.5 लाख नहीं कोई 1.25 लाख नहीं जिस बच्ची पसंद आई ना जी सिर्फ और सिर्फ 75,000 यानी टोर पीछे नु 200 किसी ब्रांड में इंपोर्टेड ब्रीड दी एच ऑफ क्वालिटी दी बच्ची अच्छी पसंद आवे 75,000 बहरहाल बारगेनिंग कोई ना बारगेनिंग कोई ना होवे जी इंपोर्टेड 4 महीने दी बच्ची 75,000 रुपए दी थोड़ी केयर सेवा जरूर मंगदी है बाकी खान पीन दी कारण मेरी गारंटी होएगी चलते आज वीडियो की पहले नंबर की गाय की तरफ दोस्तों गाय नंबर 1 स्क्रीन के ऊपर आपके सामने इंपोर्टेडा दे शकीन थोनू पता है भाई अली इधर दे कोल होंदियां इंपोर्टेडा गावां ने मुकम्मल बायोडाटा होएगा मुकम्मल रिकॉर्ड होएगा गुल्ले चारे क्लियर हैन के नहीं ਉਹ ਵੀ ਤੁਹਾਨੂੰ ਪੁੱਛ ਕੇ ਦੱਸਿਆ ਜਾਏਗਾ ਸਾਰੀ ਅੱਲਾ ਦੇ ਹੁਕਮ ਨਾਲ ਚਾਰੇ ਥਣ ਕਲੀਅਰ ਨੇ ਜੀ ਪੂਰੀਆਂ ਚੀਜ਼ਾਂ ਕਲੀਅਰ ਨੇ ਵੇਖੋ ਸਾਊ ਅਸੀਰ ਕਿਵੇਂ ਤੇ ਪੋਟਡ ਹੋ ਕੇ ਥੱਲੇ ਬੈਠੇ ਹੋ ਹਲਦੀ ਨਹੀਂ ਪਈ ਪਹਿਲਾਂ ਦੂਜਣ ਨਹੀਂ ਜੀ ਤ੍ਰੀਜਾ ਸੁਬਾ ਹੋਣੇ ਸੁਣੇ ਰਿਕਾਰਡ ਨਾਲ ਹੈ ਰਿਕਾਰਡ ਹੈ ਮੇਰੇ ਹੱਥ 'ਚ ਜੀ ਤੇ 10 ਦਿਨ ਇਸ ਦੇ ਤਾਰੀਖ 14 ਦਿਨ ਜੇ 12 ਵੀ ਸੂ ਜਾਵੇ ਫਿਰ ਵੀ ਮੈਂ ਸੱਚਾ ਜੀ ਤਿਆਰ ਜਾਨਵਰੇ ਬਿਲਕੁਲ ਬਿਲਕੁਲ ਓਏ ਅੱਜ ਕੱਢੋ ਫਿਰ ਇੱਕ ਵਾਰੀ ਫਿਰ ਸ਼ੌਕ ਕਰਾਏ ਦੋਸਤੋ ਜੀ ਚਾਰੇ ਥਣ ਕਲੀਅਰ ਹੋਣਗੇ ਤਿਆਰ ਜਾਨਵਰੇ ਤੀਜੇ ਵਾਰੇ ਚ ਹੋਣ ਡਿਲੀਵਰ ਹੋਏਗੀ ਇੰਪੋਰਟਡ ਬਰੀਡ ਹੈ ਸਿਮਨ ਵੀ ਚੰਗਾ ਲੱਗੇ ਆ ਜੀ ਸੈਕ ਸਿਮਨ ਤੋਂ ਪ੍ਰੈਗਨੈਂਟ ਲੋ ਜੀ ਦੋਸਤੋ ਜੀ ਸਿਮਨ ਵੀ ਚੰਗੇ ਤੋਂ ਪ੍ਰੈਗਨੈਂਟ ਨੇ ਔਰ ਇਹ ਅੱਜ ਪੈਕੇਜ ਜੇ 10 12 ਦਿਨ ਕੱਚੀ ਬਰੀਡ ਕਿਸੇ ਬ੍ਰਾਂਡ ਨੂੰ ਚਾਹੀਦੀ ਹੋਵੇ ਅਲੀ ਆਦਰ ਭਾਈ ਸਸਤਾ ਜਿਹਾ ਪੈਕੇਜ ਲਾਣਾ ਦੁੱਧ ਕਿੰਨਾ ਕੀਤਾ ਅੱਜ ਤੇਰੇ ਨਾਲ ਕੀਤਾ ਹੈ ਵਾਦਾ ਦੁੱਧ ਭਾਈ ਪੇ ਚ ਫਾਰਮ ਤੇ ਕਰਦੀ ਰਹੀ 40-42 ਲੀਟਰ ਠੀਕ ਹੈ ਅਗਲੀ ਗੱਲ ਹੁਣ ਭਰਾਵਾਂ ਦੀ ਸਾਮ ਦੀ ਹੈ ਜਿਹੜੇ ਮੌਸਮ ਚ ਹੁਣ ਡਿਲੀਵਰ ਹੋ ਰਹੀ ਹੈ ਮੌਸਮ ਤੇ ਚੰਗਾ ਕਿਸੇ ਬੰਦੇ ਕੋਲ ਸਾਮ ਵਾਲੇ ਕੋਲ ਹੋਵੇ ਨਾ ਜੀ 3 ਲੀਟਰ ਦੁੱਧ ਜਿਹੜਾ ਇਹ ਨਹੀਂ ਛੋੜਦੇ 5-3 ਲੀਟਰ ਨਹੀਂ ਛੋੜਨ ਲੱਗੇ ਇਹ ਗੱਲ ਜੀ ਬਿਲਕੁਲ ਠੀਕ ਹੈ ਔਰ ਬੱਚਾ ਵੀ ਨਾਲ ਮਿਲਦਾ ਜਿਹੜੀ ਖੁਰਾਕ ਵੀ ਉਹ ਹੋਰ ਦਿੰਦੇ ਨੇ ਜੀ ਉਹਨਾਂ ਦੀ ਚੁਆਇਸ ਸਾਇਲੈਂਟ ਮੈਂ ਗੱਲ ਕੀਤੀ ਸੀ ਇੰਪੋਰਟਡ ਫਾਰਮ ਤੇ ਸਾਇਲੈਂਟ ਵਗੈਰਾ ਵੱਡਾ ਇਹਨਾਂ ਨੂੰ ਦੇਣਾ ਨੇ ਤੇ ਚੰਗਾ ਦੁੱਧ ਲੈਣਾ ਹੈ ਔਰ ਬੱਚਾ ਵੀ ਤੇ ਨਾਲ ਹੋਣਾ ਨਾ ਬੱਚੀ ਦੇਗੀ ਬੱਚੀ ਦੇ ਦੇਵੇ ਤਾਂ ਅੱਲਾ ਦੇ ਹੁਕਮ ਨਾਲ ਜਿਸ ਬਰਾ ਦੀ ਮਰਜ਼ੀ ਹੋਵੇ ਲੱਖ ਦੀ ਮੈਂ ਦੇ ਦੇ ਕਿੰਨੇ ਦੀ ਅੱਜ ਜੀ ਕੋਈ ਅੱਜ 6 ਨਹੀਂ ਕੋਈ 5 ਨਹੀਂ ਆਈ ਬਰਾਵਨ ਪੈਕੇਜ ਅੱਜ 5 ਚੋ ਵੀ ਪੈਕੇਜ ਛੋੜ ਜਿੰਦਾਬਾਦ ਅੱਜ ਕਿੰਨੇ ਦਾ ਪੈਕੇਜ ਹੈ ਗੱਲ ਤਰਾ ਕਰਕੇ ਮੁਹਬਤਾਂ ਦੀ ਭਾਈ ਕਿਸੇ ਨੂੰ ਗਾਂ ਪਸੰਦ ਆਵੇ ਜੇ ਨਾ ਜੀ ਗਾਂ ਦੇ ਚਾਰੇ ਥਣਾਂ ਦੀ ਗਾਰੰਟੀ ਹੋਏਗੀ ਦੰਦਾਂ ਦੀ ਗਾਰੰਟੀ ਹੋਏਗੀ ਸੋਣ ਦੀ ਗਾਰੰਟੀ ਹੋਏਗੀ ਬੱਚੀ ਬੱਚੀ ਦੀ ਅੱਲਾ ਪਾਕ ਨੂੰ ਪਤਾ ਉਹ ਗਾਰੰਟੀ ਕੋਈ ਠੀਕ ਹੈ ਠੀਕ ਹੈ ਕਿਸੇ ਬਰਾ ਨੂੰ ਵੀ ਪਸੰਦ ਆ ਜਾਵੇ ਨਾ ਜੀ ਸਿਰਫ ਔਰ ਸਿਰਫ 4,70,000 ਦੀ 4,70 ਦੀ ਇੰਪੋਰਟਡ ਜੀ ਤਿਆਰ ਜਾਨਵਰ ਵੇਖੋ ਥਰਡ ਲੈਕਟੇਸ਼ਨ ਜ਼ਰੂਰ ਹੈ ਲੇਕਿਨ ਉਹਦੇ ਕੋਲ ਬੋਡੀ ਸਟਰਕਚਰ ਤਿਆਰ ਹੋਈ ਨਾ ਜੀ ਇੱਕ ਵਾਰੀ ਥਣ ਵੇਖਿਆ ਇੱਕ ਵਾਰੀ ਗੁੱਲੇ ਚੈੱਕ ਕਰਾਵੀਏ ਫਿਰ ਤਾਂ ਤੁਹਾਨੂੰ ਇੱਕ ਵਾਰੀ ਵੇਖ ਲਓ ਕਿ ਪੂਰਾ ਜਾਨਵਰ ਜ਼ਰਾ ਸ਼ੌਕ ਨਾਲ ਵੇਖੋ ਚਾਰੇ ਗੁੱਲੇ ਕਲੀਅਰ ਹੋਣਗੇ ਮੋਟੀਆਂ ਵੇਨਾ ਮੌਜੂਦ ਨੇ 10 ਤੋਂ 12 ਦਿਨ ਕੱਚੀ 4,70,000 ਰੁਪਏ ਦਾ ਇੰਪੋਰਟਡ ਹੀਰਾ ਮਾਸ਼ਾਅੱਲਾ ਚਲਦਾ ਦੋਸਤੋ ਨੋਣ ਦਾ ਅੰਦਾਜ਼ ਵੇਖੋ ਨਹੀਂ ਨਹੀਂ ਪੂਰੀ ਚੀਜ਼ ਹੈ ਵੇਖੋ ਜੀ ਯੰਗ ਲੱਗਦੀ ਪਈ ਹੈ ਜੇ ਬਿਲਕੁਲ ਹਾਲਾਂਕਿ ਥਰਡ ਲੈਕਟੇਸ਼ਨ ਕਿਉਂਕਿ ਇੱਕ ਇੱਕ ਚੀਜ਼ ਦਾ ਮੁਕੰਮਲ ਰਿਕਾਰਡ ਮਿਲੇਗਾ ਚਲਦੇ ਅਗਲੀ ਗਾਇ ਕੀ ਜੀ ਅੱਜ ਦੀ ਵੀਡੀਓ ਦੀ ਅਗਲੀ ਬਰੀਡ ਸਕਰੀਨ ਦੇ ਉੱਤੇ ਮਾਸ਼ਾਅੱਲਾ ਜੀ ਟੈਗ ਨੰਬਰ ਹੈ 5353 ਟੈਗ ਯਾਦ ਰੱਖੋ ਇਹ ਯੰਗ ਹੀਫਰ ਲੱਗ ਰਹੀ ਹੈ ਦੂਜੇ ਨੇ ਦੂਜੇ ਸੁਵੇ ਕਨਫਰਮ ਦੂਜੇ ਜੀ ਵੇਖੋ ਬੋਡੀ ਸਟਰਕਚਰ ਗਾਂ ਦਾ ਦੱਸ ਰਿਹਾ ਖਲੋਣਾ ਵੇਖੋ 5353 ਟੈਗ ਹੈ ਚਾਰੇ ਥਣ ਕਲੀਅਰ ਹੋਣਗੇ ਅਲੀ ਅਦਰ ਭਾਈ ਹਾਜ਼ਰ ਮਿਲਕਿੰਗ ਤੇ ਆ ਕੇ ਹਿਸਾਬ ਚ ਭਾਈ ਜਾਨ ਦੇ ਕੋਲ 17 ਲੀਟਰ ਦੁੱਧ ਹੈ ਜੀ ਦੋਵਾਂ ਟਾਈਮਾਂ ਦਾ ਜੀ ਦੋਵਾਂ ਟਾਈਮਾਂ ਦਾ ਤੇ 50 ਦਿਨ ਦੀ ਬਰੀਡ ਹੋਈ ਹੋਈ ਹੈ 50 ਦਿਨ ਦੀ 50 ਦਿਨ ਦੀ ਬਰੀਡ 50 ਦਿਨ ਦੀ ਕਾਵਿੰਗ ਹੈ ਜੀ 17 ਲੀਟਰ ਦੁੱਧ ਜੇ ਬੱਚੇ ਬੁੱਚੇ ਨਾਲ ਕੋਣੀ ਜੀ ਅੱਗੋ ਹੇ ਤੱਕ ਮਾਸ਼ਾਅੱਲਾ ਜੀ ਹੋਣੀ ਹੈ ਪਰ ਟੋਰੇ ਯਾਨੀ ਕਿ ਰਾਉਂਡ ਅਬਾਊਟ ਕਹਿ ਸਕਦੇ ਹੋ 1.5 ਮਹੀਨਾ ਇਹਨੂੰ ਕਨਫਰਮ ਹੋ ਗਿਆ ਜੀ 1.5 ਮਹੀਨਾ ਬਿਲਕੁਲ ਕਨਫਰਮ ਓਏ 1.5 ਮਹੀਨਾ 5 ਦਿਨ ਉੱਤੇ 2-4 ਦਿਨ ਉੱਤੇ ਥੱਲੇ ਕੀ ਹੁੰਦੇ ਨੇ ਉਹ ਉਹ ਸੀਨ ਚ ਹੀ ਹੈ ਜੀ ਜੀ 17 ਲੀਟਰ ਜੀ ਜੀ ਸੇਵਾ ਕਰੋਗੇ ਤਾਂ ਵੱਧ ਵੀ ਸਕਦਾ ਹੈ ਭਾਈ ਜੀ ਇਹ ਤਾਂ ਅਗਲਿਆਂ ਦੀ ਮਿਹਨਤ ਦੀ ਗੱਲ ਹੈ ਜੀ ਜੇ ਨਵੀਂ ਜਾਤ ਜਾਓ ਤਾਂ ਘੱਟ ਵੀ ਸਕਦਾ ਘੱਟ ਵੀ ਸਕਦੀ ਜੀ ਠੀਕ ਹੈ ਜਿਹੜਾ ਹਾਜ਼ਰ ਹੈ ਅਸੀਂ ਉਹ ਗੱਲ ਦੱਸਾਂਗੇ ਕਿੰਨੇ ਦੀ ਹੋਣੀ ਕਿੰਨੇ ਦੀ ਜੀ ਅੱਜ ਸੋਹਣੀ ਜੀ ਗੱਲ ਹੈ ਜੀ ਸੁਣਾਓ ਨਾ
समझ आवे कि वाकई बलोच डेयरी फार्म दे उत्ते इंपोर्टडा खलोती छोटी जी गल कर सा लंबे काम नाल मेरा जोड़ ही नहीं सिर्फ और सिर्फ 3,55,000 ਦਾ 3,55 ਜੀ ਜੀ ਚਾਰੇ ਥਣ ਕਲੀਅਰ ਚਾਰੇ ਥਣ ਕਲੀਅਰ ਹੋਣਗੇ ਸੁਆ ਦੂਜਾ ਫੇਰ ਕਿਲਾ ਉਤੋਂ ਦੀ ਜੀ ਜੀ ਸੁਆ ਦੂਜਾ ਕਨਫਰਮ ਹੈ ਜੀ 50 ਦਿਨ ਦੀ ਕਾਵਿੰਗ ਜੇ ਸੁਆ ਦੂਜਾ ਜੇ ਸੈਕ ਸਿਮਨ ਨਾਲ ਸੀ ਕਨਫਰਮ ਮਾਸ਼ਾਅੱਲਾ ਕਿਸੇ ਭਰਾ ਦੋਸਤ ਨੂੰ ਚਾਹੀਦੀ ਹੋਵੇ ਰابطਾ ਕਰ ਸਕਦਾ ਜੀ ਮੌਕੇ ਤੇ ਆ ਸਕਦਾ ਤਸੱਲੀਆਂ ਨਾਲ ਚੈੱਕ ਕਰ ਸਕਦਾ ਵੇਖੋ ਐਂ ਜੀ ਮਾਸ਼ਾਅੱਲਾ ਹਰ ਕੰਮ ਤਰ੍ਹਾਂ ਦੀ ਮੁਕੰਮਲ ਤਸੱਲੀ ਗਰੰਟੀ ਦੇ ਨਾਲ 3,55,000 ਦੀ ਯੈਸ ਨੋ ਤਾਂ ਮਿਲੇਗੀ ਚਲਤੇ ਅਗਲੇ ਖੂਬਸੂਰਤ ਗਾਇਕ ਇਧਰ ਜੀ ਚੈੱਕ ਕਰੋ ਜੀ ਇੱਕ ਵਾਈਟ ਕਲਰ ਦਾ ਬੜਾ ਪਿਆਰਾ ਜਾਨਵਰ ਸਕਰੀਨ ਦੇ ਉੱਤੇ 4402 ਟੈਗ ਇਹਦਾ ਤੇ ਇੰਜ ਦੀਆਂ ਹੀਫਰਾ ਢੂਡੜੀਆਂ ਤੇ ਬੜੀਆਂ ਉਹ ਮਾੜਾ ਬੰਨਾ ਲੇਕਿਨ ਮੈਂ ਬਰਾਵਾਂ ਵਾਸਤੇ ਜਿਹੜਾ ਨਹੀਂ ਜੀ ਸ਼ੌਕ ਪੂਰੇ ਕਰਾ ਰਾਤ ਬੜੀ ਮਿਹਨਤ ਕਰਕੇ ਤੇ ਇਹ ਪਤਾ ਨਹੀਂ ਕਿਸ ਤਰੀਕੇ ਨਾਲ ਲੈ ਆਉਣਾ ਇਹ ਮੈਨ ਪਤਾ ਹੈ ਜੇ ਅੱਜ ਵੀ ਬਰਾਵਾਂ ਦਾ ਸ਼ੌਕ ਨਾ ਪੂਰਾ ਹੋਵੇ ਉਮਰ ਦੋ ਦੂਜੇ ਸੂਏ ਜੀ ਕਿਸ ਹਿਸਾਬ ਵਿੱਚ ਹੈ ਸੱਤਵਾਂ ਮਹੀਨਾ ਲੱਗ ਗਿਆ ਐ ਤੇਰੀਆਂ ਲਾਗਾ 7 ਮਹੀਨੇ ਦੀ ਥਣ ਚਾਰੇ ਕਲੀਅਰ ਹੋਣਗੇ ਥਣ ਚਾਰੇ ਕਲੀਅਰ ਹੋਣਗੇ ਲੇਕਿਨ ਡਰਾਈ ਹੋਏਗੀ ਦੁੱਧ ਨਹੀਂ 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 ਡਰਾਈ ਤੇ ਆਣਾ 7ਵਾਂ ਮਹੀਨਾ ਲੱਗ ਗਿਆ ਦੋਸਤੋ ਜੀ ਡਰਾਈ ਪੀਰੀਅਡ ਸਟਾਰਟ ਹੈ ਫਸਟ ਤੋਂ ਅੱਗੇ ਸੈਕੰਡ ਜਾ ਰਹੀ ਹੈ ਕਿ ਸੈਕੰਡ ਤੋਂ ਥਰਡ ਜਾ ਰਹੀ ਹੈ ਨਾ ਜੀ ਨਾ ਸੈਕੰਡ ਹੁਣ ਹੈ ਸੈਕੰਡ ਹੁਣ ਜਾ ਰਹੀ ਹੈ ਜੀ ਫਸਟ ਲੈਕਟੇਸ਼ਨ ਡਿਲੀਵਰਡ ਹੋਈ ਹੈ ਸੈਕੰਡ ਵਿੱਚ ਹੁਣ ਜਾ ਰਹੀ ਜੇ 7 ਮਹੀਨੇ ਦੀ ਕਨਫਰਮ ਹੈ ਡਰਾਈ ਪੀਰੀਅਡ ਲੱਗ ਚੁੱਕਾ ਹੈ ਵਾਈਟ ਅਮਰੀਕਨ ਐਡਾ ਕਦ ਕਾਟ ਪਿੰਕ ਨੋਜ਼ੀ ਮਾਸ਼ਾਅੱਲਾ ਇਹ ਜੇ ਚੀਜ਼ ਆ ਮਾਸ਼ਾਅੱਲਾ ਜੀ ਭਾਈ ਅਲੀ ਇੱਧਰ ਅੱਜ ਵਾਕਈ ਸ਼ੌਕ ਜਿਵੇਂ ਬਰਾਵਾਂ ਦੇ ਨਾਂ ਲੈ ਕੇ ਕਰਾਏ ਨਾ ਸ਼ੌਕ ਹੋਏ ਨਫਾ ਹੋਵੇ ਜਾਂ ਨੁਕਸਾਨ ਹੋਵੇ ਦਿਲ ਖੁਸ਼ ਹੋ ਗਿਆ ਮਾਸ਼ਾਅੱਲਾ ਜਾਨਵਰ ਸਕਰੀਨ ਨਹੀਂ ਸੋਹਣਾ ਸੋਹਣਾ ਸਕਰੀਨ ਦੇ ਉੱਤੇ ਸੋਹਣਾ ਜਾਨਵਰ ਆਇਆ ਅਸੀਂ ਵੀ ਇਨਸ਼ਾਅੱਲਾ ਕੋਸ਼ਿਸ਼ ਇੰਜ ਕਰਸਾਂ ਕਿ ਬਰਾਵਾਂ ਨਾਲ ਗੱਲ ਇੰਜ ਦੀ ਕਰੀਏ ਗੱਲ ਵੀ ਫਾਈਨਲ ਹੋਣੀ ਚਾਹੀਦੀ ਫਾਈਨਲ ਕਰਸਾਂ ਮੈਂ ਇੱਕ ਫਾਰਮ ਚੋਂ ਪੁੱਛੀਆਂ 4-4 ਮਹੀਨੇ ਦੀ ਗੱਭਣਾ ਮੇਰੇ ਕੋਲ ਹਾਲੇ ਰਿਕਾਰਡ ਹੈ ਅਗਲੇ ਆਖੇ 6-75 ਦੀ ਲੈਣੀ ਤਾਂ ਆ ਜਾ 4-4 ਮਹੀਨੇ ਦੀ 4 ਮਹੀਨੇ ਦੀ ਕਨਫਰਮ ਹੈ ਇਹ ਚੀਜ਼ਾਂ ਨੇ ਵੇਖੋ ਨਾ ਜੀ ਮਾਸ਼ਾਅੱਲਾ ਅੱਜ ਤੁਹਾਨੂੰ ਬਲੋਚ ਡੈਰੀ ਦੇ ਉੱਤੇ ਲੱਭ ਰਹੀ ਹੈ ਮਿਹਨਤ ਕਰਕੇ ਜਾਨਵਰ ਵੀ ਲੱਭ ਕੇ ਲੈ ਆਉਂਦੇ ਤੇ ਮناسب ਰੇਟ ਦੇ ਫਿਰ ਰੇਟ ਕੀ ਆ ਦਿਓ ਉਹ ਲਾਣਾ ਜਿਹੜਾ ਹਾਂ ਤੇ ਨਾ ਤੇ ਆਉਣਾ ਹੈ ਅੱਜ ਦਾ ਰੇਟ ਕੀ ਹੈ ਜੀ ਬੈੜੀ ਜਦੋਂ ਫੁੱਲ ਤਿਆਰ ਹੋਣੀ ਹੈ ਨਾ ਜੀ ਅੱਲਾ ਦੇ ਹੁਕਮ ਨਾਲ 8 ਤੋਂ 9 ਲੱਖ ਦੀ ਜੀ ਪਹਿਲੇ ਸੋਇ ਕਿੰਨਾ ਕੀਤਾ ਜੀ ਇਹ ਕਰਦੀ ਰਹੀ ਹੈ 38-40 ਜੀ ਜੀ ਫਸਟ ਟਾਈਮਰ ਜੀ ਜੀ ਬਲੋਚ ਸਾਹਿਬ ਤੇ ਦੁੱਧ ਵਾਲਾ ਕੰਮ ਹੋਣਾ ਹੀ ਬਣਿਆ ਜੀ ਇਨਸ਼ਾਅੱਲਾ ਦੇਖੀ ਮੌਸਮ ਵੀ ਚੰਗਾ ਉਮਰ ਵੀ ਚੰਗੀ ਜ਼ਿੰਦਾਬਾਦ ਜ਼ਿੰਦਾ ਐ ਚੈੱਕ ਕਰ ਇਹਨੂੰ ਕਹਿੰਦਾ ਜੇ ਬਲੋਚ ਡੇਰੀ ਫਾਰਮ ਕਦ ਕਾਟ ਹਾਈ ਬismillah ਕਰ ਦਿਲ ਨਹੀਂ ਕਰਦਾ ਇਸ ਦਾ ਰੇਟ ਦੇਣ ਤੇ ਡਰਾਵਾ ਨਾਲ ਨਜਾਇਜ਼ ਵੀ ਨਹੀਂ ਕਰ ਚਾਰੇ ਥਣ ਕਲੀਅਰ ਨੇ ਫਿਰ ਮੈਂ ਪੁੱਛਦਾ ਇਸ ਤੋਂ ਪਿਆ ਸੱਤਵਾਂ ਮਹੀਨਾ ਉਸੇ ਜੀ ਮੇਰੇ ਦਾ ਕੈਮਰਾ ਬਿਸ਼ਕ ਮਾਰੋ ਸੱਤਵਾਂ ਮਹੀਨਾ ਇਹ ਫਰ ਨੂੰ ਅਸੀਂ ਦੂਜੇ ਸੂਏ ਅਸੀਂ ਛਣ ਥਣ ਦੇੜੇ ਚਾਰੇ ਕਲੀਅਰ ਹੋ ਸਕ ਜੀ ਮਾਸ਼ਾਅੱਲਾ ਤਰੇਡ ਮਕੂਲ ਲਾਓ ਨਾ ਰੇਟ ਲਾਓ ਰੇਟ ਮੈਂ ਲਾ ਦਿੱਤਾ ਮਕੂਲ ਹੈ ਕਿੰਨੇ ਦੀ ਬੱਚੀ ਮੇਰੀ 5.5 ਲੱਖ ਦੀ ਹੈ ਜਿਸ ਬ੍ਰਾਂਡ ਪਸੰਦ ਆਈ ਨਾ ਜੀ ਸਿਰਫ ਔਰ ਸਿਰਫ 470 ਦੀ 470 ਦੀ 7 ਮਹੀਨੇ ਦੀ ਕਾਵਿੰਗ ਆ 7 ਮਹੀਨੇ ਦੀ ਕਨਫਰਮ ਪ੍ਰੈਗਨੈਂਟ ਜੀ ਕਾਵਿੰਗ ਚ ਲੈਂਦੀ ਹੈ 2 ਮਹੀਨੇ ਔਰ ਜਿਸ ਬ੍ਰਾਂਡ ਨੇ ਸੰਭਾਲ ਲੈਣੇ ਨੇ 2 ਮਹੀਨੇ ਉਹਦੇ ਵਾਸਤੇ ਪੈਸਿਆਂ ਚ ਪੈਸੇ ਕੋਨੇ ਜੇ 470 ਆਖਿਆ ਨਾ ਜੀ 470 4,70,000 ਰੁਪਏ ਦੋਸਤੋ ਯਕੀਨ ਮੈਨੂੰ ਵੀ ਨਹੀਂ ਇੰਜ ਦਾ ਹੀਰਾ ਇਸ ਪ੍ਰਾਈਸ ਚ ਚਲਤੇ ਅਗਲੀ ਖੂਬਸੂਰਤ ਬਰੀਡ ਜੀ ਜੀ ਅੱਜ ਦੀ ਬਰੀਡ ਮਾਸ਼ਾਅੱਲਾ ਸਕਰੀਨ ਦੇ ਉੱਤੇ ਜਿਹੜੀ ਜਿਹੜੀ ਗਾਂ ਵੀ ਬਲੋਚ ਡੈਰੀ ਤੇ ਆ ਰਹੀ ਹੈ ਨਾ ਮਾਸ਼ਾਅੱਲਾ ਜੀ ਮਨਫਰੀਦ ਜੀਆਂ ਚੀਜ਼ਾਂ ਆ ਰਹੀਆਂ ਨੇ ਵੱਡਾ ਜਾਨਵਰ ਹੈ ਕਿੰਨਵੇਂ ਸੂਏ ਕਾਵਿੰਗੇ ਔਰ ਇੰਪੋਰਟਡ ਬਰੀਡ ਚ ਜਾਨਵਰ ਹੈ ਚੈੱਕ ਕਰ ਲਓ ਤੁਹਾਡੇ ਸਾਹਮਣੇ ਆਰਡਰ ਦੀ ਕਲਾਸ ਵੇਖ ਲਓ ਹੁਣ ਬਾਈ ਜੀ ਦੱਸੋ ਅੱਲਾ ਪਾ ਕੇ ਇਸ ਦੀ ਜ਼ਿੰਦਗੀ ਕਰੇ ਤੇ ਜਾਨਵਰ ਜਿਹੜਾ ਇੱਕ ਹੀ ਗੱਡੀ ਵਿੱਚ ਪੂਰਾ ਆਣ ਨਹੀਂ ਨਹੀਂ ਬਿਲਕੁਲ ਇਹਦੇ ਤੇ ਕੋਈ ਸ਼ੱਕ ਨਹੀਂ ਜਿਤਨੀ ਹਾਈਟ ਵੇਟ ਮੈਂ ਦੱਸਦਾ ਪਿਆ ਕਿ ਜਿਹੜੇ ਬਰਾ ਸ਼ੌਕ ਕਰਦੇ ਨੇ ਨਾ ਜੀ ਇਹਨਾਂ ਖੁਰਾਕ ਵੀ ਦੂੰ ਦੂੰ ਦੀ ਖਾਉਣੀ ਦੂੰ ਦੂੰ ਦਾ ਦੇਣਾ ਨਾ ਐ ਤਾਂ ਹੀ ਗੱਲ ਹੈ ਗੱਲ ਹਰ ਵੀਡੀਓ ਚ ਬਾਈ ਦੱਸਦੇ ਨੇ ਵਜ੍ਹਾ ਕੀ ਹੈ ਕਿ ਜਿਹੜਾ ਲੈ ਜਾਵੇ ਨਾ ਸਮਝੇ ਕਿ ਇਹਨਾਂ ਦੀ ਕੇਅਰ ਵੀ ਦੋਸਤੋ ਉਤਨੀ ਕਰਨੀ ਪੈਣੀ ਜੇ ਦੁੱਧ 3 ਪੈਂਦੀ ਨਾ ਮੈਂ ਮਨਾ ਕਰ ਰੇਟ ਦੇ ਦੇਸਾਂ ਲੇਕਿਨ 100 ਵਾਰੀ ਆਪਣੇ ਦਿਲ ਨਾਲ ਇਹ ਸੋਚ ਕੇ ਲਵਿਆ ਕਿ ਮਿਹਨਤ ਮੰਗਦੀਆਂ ਨੇ ਖਰਚਾ ਮੰਗਦੀਆਂ ਨੇ ਮੈਂ ਖਰਚਾ ਕਰੀਏ ਤੇ ਫਿਰ ਵਾਪਸ ਵੀ ਮੋੜਦੀਆਂ ਨੇ ਇਹ ਗੱਲ ਹੈ ਜਦੋਂ ਇਹਨਾਂ ਨੂੰ ਕੇਅਰ ਨਾਲ ਸੰਭਾਲ ਕੇ ਲਿਆਉਣਾ ਇਹਨਾਂ ਨੂੰ ਖਵਾਉਣਾ ਪਿਆਉਣਾ ਹੈ ਫਿਰ ਇਹਨਾਂ ਨੇ ਉਹ ਖਰਚਾ ਵਾਪਸ ਵੀ ਕਰਨਾ ਕਹਿਣ ਦਾ ਮਤਲਬ ਫਿਰ ਦੁੱਧ ਦੇਣਾ ਹੈ ਨਹੀਂ ਕਿ ਖਰਚਾ ਉਹਨਾਂ ਫਿਰ ਤੁਹਾਨੂੰ ਦੁੱਧ ਦੇ ਕੇ ਦੱਸਣਾ ਬਲੋਚ ਸਾਹਿਬ ਜੀ ਕਿੰਨਾ ਦੁੱਧ ਦੇ ਕੀ ਹਿਸਾਬ ਇਸ ਵੇਲੇ ਕਿੰਨੇ ਇਲੈਕਟ੍ਰੀਸ਼ਨ ਚ ਖਲੋਤੀ ਹੈ ਭਾਈ ਜਾਨ ਤੀਸਰਾ ਸੂਆ ਇਸ ਦੇ ਪੇਟ ਚ ਝੋਟ ਮੈਂ ਕੋਈ ਨਹੀਂ ਬੋਲਦਾ ਮਾਲ ਜੇ ਵਿਕ ਜਾਂਦਾ ਤੇ 34 ਦਿਨ ਇਸ ਨੂੰ ਅੱਜ ਪੂਰੇ ਹੋ ਗਏ ਨੇ ਬਰੀਡ ਹੋਈ 34 ਦਿਨ ਦੀ ਬਰੀਡ ਹੈ ਲੇਕਿਨ ਅਜੇ ਤੱਕ ਕਨਫਰਮ ਡਾਕਟਰ ਪਾਸ ਕੋਈ ਨਹੀਂ ਜੀ 16 ਲੀਟਰ ਦੁੱਧ ਹੈ ਸਰ ਤੇ ਇਨਸ਼ਾਅੱਲਾ ਇਹ 21 ਦਿਨਾਂ ਤੋਂ ਬਾਅਦ ਜਿਹੜਾ ਨੇ ਜੀ ਬੋਲ ਪਾਉਂਦੀਆਂ ਨੇ ਠੀਕ ਆ ਵੀ 21 ਦਿਨਾਂ ਤੋਂ ਬਾਅਦ ਇਹਨਾਂ ਦਾ ਡਾਟਾ ਤਬਦੀਲ ਹੋ ਜਾਂਦਾ ਮੈਕਸਿਮਮ ਅਗਰ ਰਿਪੀਟ ਕਰਨ ਤੇ 21 ਦਿਨਾਂ ਹੋ ਜਾਂਦਾ ਜਾਂਦੀਆਂ ਫਿਰ ਫਾਰਮ ਵਿੱਚ 34 ਦਿਨ ਦੀ ਬਰੀਡ ਦੁੱਧ ਕਿੰਨਾ ਹੈ ਦੇਖੋ ਇਹਦੇ ਕੋਲ 16 ਲੀਟਰ ਦੁੱਧ ਹੈ ਜੀ ਹਾਜ਼ਰ ਮੇਰੇ ਕੋਲ ਹੈ ਅੱਗੇ ਜਾ ਕੇ ਪਤਾ ਨਹੀਂ ਕਿਸੇ ਦੇ ਸਾਹਮਣੇ ਵਾਲੇ ਵੀ ਕੰਜੀ ਬਣਾ ਜਾਂਦੀ ਥਰਡ ਲੈਕਟੇਸ਼ਨ 16 ਜੀ ਜੀ
3 लाख 3 हज़ार 3 लाख 3 हज़ार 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 3 हज़ार
16 लीटर मिल्किंग दे नाल किसी ब्रांड चाहिए होगा अज 3.25 लाख की और केयर सेवा खिदमत मंगती है। भाई ने थोड़ा बार बार दसिया है जिदे दिल गुरदा होवे जेड़ा इनू संभाल सके केयर कर सके ओ ले जावे। माशाल्लाह जवान जानवर है खान पीन दा मसला सुन कोई नहीं लेकिन अगला बंदा इसको इतना खर्चा भी दे सकदा होवे ते ए गल है। चलते आज की वीडियो की माशाल्लाह जी आखिरी गाय की आई दी वीडियो दी माशाल्लाह जी लास्ट गाय स्क्रीन के ऊपर मौजूद है इंपोर्टेड हीरा है ये भी मिल्किंग इसके पास काफी अच्छी है। भाई दा बता रहे हैं कि फाइनल किन्ने के दिनां दी ये काविंग हुई है सुई किन्ने दिन दी पूरा रिकॉर्ड देख के दसो अगे खलो ए सर जी 60 दिन दी सुई है 2 महीने हाले तक सेमिनेट कोई नहीं हुई जी ठीक है 21 लीटर दूध दे इस दे कोल किसे ब्रान अगर शक होवे मौके ते आके अपना पूरा खा थोड़े कोल किन्नी चुवाई है इस टाइम जी साडे कोल थोड़ा घट बणया क्यों थोड़े कोल किन्ना बणया छडो साडे कोल बणया 18 लीटर तो तुसी 18 लीटर दसो दोस्तों 18 लीटर जी इस टाइम क्योंकि जेड़ा इन्होंने चोया समझो कि नवी जगह ते गां आई अगले भरा कोल भी जाके 17-18 लीटर दूध दे कोल पूरा बने कंप्यूटर भाई इसका रिकॉर्ड सारा पे सारो ते डाटा पे होने ना पूरा देखो जगह चेंज हुई है थोड़ी खुराक भी लाजमी गल चेंज हुई है फार्म दी खुराक है साइलेज वंडा फीड नहीं है फीड नहीं है थोड़े कोल सब चारे ते जानवर आना तो जरूर ही एक बार गचना है ਕਿੰਨੇ ਸੂਏ ਚੇ ਸਟੈਂਪਸ ਹੋਈ ਹੈ ਇਹ ਵੀ ਭਾਈ ਤ੍ਰੀਜਾ ਸੂਆ ਤ੍ਰੀਜੇ ਤੋਂ ਅੱਗੇ ਫਾਰਮ ਵਾਲੇ ਕੋ ਨਹੀਂ ਰੱਖਦੇ ਸਾਨੂੰ ਵੀ ਉਹ ਕੋਸ਼ਿਸ਼ ਕਰਦੇ ਨੇ ਕਿ ਤ੍ਰੀਜੇ ਸੂਏ ਵਾਲਾ ਜਾਨਵਰ ਦੇਈਏ ਠੀਕ ਹੈ ਯਾਨੀ ਕਿ ਤੀਜੇ ਸੂਏ ਵਾਲੇ ਜਾਨਵਰ ਉਹ ਜ਼ਿਆਦਾ ਕਰਦੇ ਨੇ ਪਹਿਲੇ ਦੋ ਸੂਏ ਆਪ ਲੈਣ ਨਹੀਂ ਕੱਟਦੇ ਨਹੀਂ ਦਿੰਦੇ ਜੀ ਕਿੰਨੇ ਤੇ ਗਾਵਾਂ ਇਹ ਜੀ ਚੀਜ਼ ਨੇ ਨਾ ਜੀ ਇਹਨਾਂ ਦੇ ਸਾਈਂ ਜੁੰਦੇ ਹੁੰਨ ਜੀ ਇਹਨਾਂ ਦਾ ਸੂਏ ਵੀ ਕੋਈ ਨਹੀਂ ਮਸਲਾ ਟੈਨਸ਼ਨ ਨਹੀਂ ਹੈ ਜੀ ਖੁਰਾਕ ਮਿਲਦੀ ਰਵੇ ਆਖਰੀ ਜਾਨਵਰੀ ਭਾਈ ਜੋ ਸੋਹਣਾ ਜਾਨਵਰ ਹੈ ਨਾ ਇੰਜ ਹੀ ਸੋਹਣਾ ਮੁੱਲ ਵੀ 18 ਲੀਟਰ ਨਾਲ ਕਿੰਨੇ ਦੀ ਹੈ ਭਾਈ 18 ਲੀਟਰ ਦੁੱਧ ਨਹੀਂ ਦੁੱਧ ਦੇ ਕੋਲ 21 ਲੀਟਰ ਹੈ 12 ਤੁਸੀਂ 18 ਦੱਸ ਦਿੱਤਾ 18 ਹੀ ਮੈਨ ਮਨਜ਼ੂਰ ਹੈ 18 ਨਾ ਬਣੇ ਮੇਰੀ گاؤں ਕੋਈ ਛੋੜ ਕੇ ਟੁਰ ਜਾ ਜ਼ਿੰਦਾਬਾਦ ਇਹ ਗੱਲ ਨਾ ਇਤਮਾਦ ਦੀ ਨਾ ਜੀ ਇਸ ਦਾ ਵੀ ਲਾ ਦਿਓ 3-5 3.5 ਜੀ ਦੁੱਧ ਜੀ 2 ਮਹੀਨੇ ਦੀ ਸੂਈ گاؤں 3.5 ਲੱਖ ਰੁਪਏ ਚ ਕਿਸੇ ਬਰਾਂ ਨੂੰ ਚਾਹੀਦੀ ਹੋਵੇ 18 ਤੋਂ 20 ਲੀਟਰ ਦੀ ਮੌਕੇ ਦੀ ਦੋਵਾਂ ਟਾਈਮ ਦੀ ਚੁਆਈ ਕਰੇ 2 ਮਹੀਨੇ ਦੀ ਸੂਈ ਜੇ ਕਿਉਂਕਿ ਇੰਪੋਰਟਡ ਹੈ ਹੋਣਗੇ ਮੌਸਮ ਆਈਂਦਾ 5-6 ਮਹੀਨੇ ਇਹਨਾਂ ਆਰਾਮ ਨਾਲ ਚੁਆਈ ਕਰਾਣੀ ਹੈ ਔਰ ਜਿੰਨਾ ਤੁਸੀਂ ਕੇਅਰ ਖਿਦਮਤ ਕਰੋਗੇ ਉਤਨਾ ਦੁੱਧ ਦੇਖੋ ਲੈਂਦੇ ਰਹੋਗੇ ਭਾਜੀ ਮਾਰਜ ਤੱਕ ਤਾਂ ਜਿਹੜਾ ਨਾ ਜੀ ਆਪਣਾ ਰੇਟ ਇੱਕ ਕਦੇ ਵੀ ਨਹੀਂ ਘਟਾਣੀ ਹੈ ਮਾਰਜ ਤੱਕ ਚੋ ਕੇ ਵੀ ਵੇਚਦੇ ਜੀ ਨਾ ਜੀ ਹਾਂ ਫਿਰ ਵੀ ਪੈਸੇ ਪੂਰੇ ਕਰਾ ਜਾਂਦੇ ਨੇ ਐਸੀ ਖੂਬਸੂਰਤ ਜੀ ਵੀਡੀਓ ਜਿਆਦਾ ਹੁਕਮ ਹੋਇਆ ਤਾਂ ਮਾਰਜ ਤੱਕ ਤੇ ਚਿੱਟੀ ਬੈਲ ਬਾਲ ਬਰੀਡ ਇਸ ਕਿੱਥੇ ਟੋੜ ਆਪਣਾ ਖਿਆਲ ਰੱਖਿਓ ਖੁਸ਼ ਰਹੋ ਅੱਲਾ ਹਾਫਿਜ਼ ਦੋਸਤੋ ਪਾਕਿਸਤਾਨ ਜ਼ਿੰਦਾਬਾਦ।